हेलो दोस्तों, स्वागत है तोड़ा राजनीतिक प्रणाली के तीसरे वीडियो च। अज का टॉपिक है विशेषतावां। जिमें कि असी पढ़ चुके हैं कि राजनीतिक प्रणाली एक अजिहा संगठन है, राइट? की है? संगठन है। राजनीतिक प्रणाली एक संगठन है जो कि अनेक भागों या उप प्रणालियों तो मिलकर बनया है, जिस विच आपसी निर्भरता ते अंतर क्रियावां हुंदियां, अते जो कानूनी दबाव शक्ति का प्रतीक है। तो ये गल क्लीयर है अपन। तो इस दियाँ विशेषताइयाँ इस प्रकार हैं। अपन ये परिभाषावां भी कर चुके हैं, तो परिभाषावां भी एक याद है तो लिख सकते हो इस तरह के क्वेश्चन से, अदरवाइज डायरैक्ट लिखने तो बाद क्वेश्चन शुरू कर सकते हैं। इसकी पहली विशेषता है कि यह मनुखी संबंधा का स्थाई नमूना है, और जानू इस तरह भी कह सकते कि मनुखी के शक्ति सत्ता साधन के प्रभाव वाले संबंध का स्थाई नमूना है। मनुखा के कई तरह के संबंध होंगे ने, आर्थिक संबंध होंगे, धार्मिक संबंध होंगे, समाजिक संबंध होंगे ने, यह उन्होंने डिफरेंट है। क्यों डिफरेंट है? ये इस तरह का संबंध है जिस प्रतख या अप्रतख रूप के ठीक है किसी भी तरीके राजनीतिक प्रणाली की कार्यशीलता प्रभावित करने वाली वाली जो जो भी एक्शन है वो शामिल हो, ठीक है, और जिस शक्ति सत्ता प्रभाव जिसका बेस होंगे ने, आधार होंगे ने, तो इदा द मनुखी संबंधा का स्थाई नमूना है। दूसरा पॉइंट यदा है उचितापूर्ण जबरी शक्ति के प्रयोग का अधिकार। हूँ अगर उचितापूर्ण जबरी शक्ति के प्रयोग के अधिकार की गल करते हैं तो सिर्फ सिर्फ राजनीतिक प्रणाली को दबाव शक्ति है, होर किसी प्रणाली को नहीं। जे असी मान लो कि कोई रिलीजियस स्थान पर मस्जिद नहीं जाने, जे असी गुरुद्वारे नहीं जाने, तो साढ़े तो कोई जबरदस्ती करके सू ले जा नहीं सकता, पर जे कानून की पालना नहीं करते तो सू उस दंड भुगतना पैंता है। मान लो गड्डी सही तरीके नहीं चला रहे हैं तो चलान होंदा है, या फिर लाइसेंस जब्त होंगे ने, या फिर अगर एक्सीडेंट करते हैं तो गलत तरीके ड्राइव करके, या उस तरह भी तो सू जबरी शक्ति का सामना करना पैंता है। तो यह सिर्फ कि राजनीतिक प्रणाली को। तीसरी होप एक पॉइंट क्लीयर हो गया तुहानू। तीसरा पॉइंट है राजनीतिक प्रणाली की व्यापकता। व्यापकता तो की भाव है कि भी प्रणाली हर जगह पाई जाती है, राइट? केवल सरकारी ढांचे विच जिवें कि आपां कहिंदे कि सरकारी ढांचा की है कि भी विधान मंडल हुंदा, कार्यपालिका हुंदा, अदालतां हुंदियां, ठीक है, इस दे विच ही नहीं बल्कि अलग वाले अलग अलग ढांचे जिहड़े रस्मी है, गैर रस्मी जिहड़े संगठन है उन्हां दे विच भी अपने ढांचे हुंदे, उन्हां दे विच भी कुछ इस तरह की ही प्रक्रिया हुंदी है, और उत्थे भी कुछ ना कुछ ये प्रभाव करन वाली शक्ति शामिल हुंदी है, ठीक है। तो ये व्यापक है, हर एक चीज़ दे विच ये मिलदा है तुहानू, हर एक संगठन च भी मिलदा है, और ये इस दे विच ठीक है रिश्तेदारियां, जाति समूह, या फिर दंगे फसाद प्रदर्शन जो भी है, दबाव समूह वगैरह, हर प्रकार जो भी किसी तरीके भी प्रभावित करती है राजनीतिक प्रणाली, असं सारे संगठन शामिल कर सकते हैं। अगला पॉइंट अपना है राजनीतिक प्रणाली की सर्वव्यापकता। हुण जिस तरह का मर्जी हो कोई भी प्रणाली, कोई भी सिस्टम, पिछड़ा हो, डिवेलप्ड हो, डिवेलपिंग हो, है ना, अगड़ा हो, जिस तरह का मर्जी हो, उत्थे घट्टो घट जिहड़ियां क्रियावां है वह होंदियां होंदियां, किस रूप से हो राजनीतिक क्रियावां जिहड़ियां कार्य जिहड़े है फंक्शन जिहड़े है वह होंदे ही होंदे ने, भावें जिस तरह का भी है, और इसलिए आपां कहने कि भी इहदी सर्वव्यापकता है, ये हर जगह हर सिस्टम च जरूर पाई जाती है। अगला पॉइंट अपना है राजनीतिक प्रणाली के ढांचे की सर्वव्यापकता। ढांचा राजनीतिक प्रणाली का मुख्य रूप के तीन ढांचे हैं, सरकार के तीन अंग जिन्हों आप कहने विधान पालिका, कार्यपालिका, न्यायपालिका, ठीक है। पर जे अज की गल करते हैं तो अज रस्मी तो गैर रस्मी सारे तरह दिया संस्थावां जिहड़ा किसी भी रूप के प्रतख रूप के अप्रतख रूप से किसी भी तरीके राजनीतिक प्रणाली के कार्यशीलता प्रभावित करती है वह सारा ये शामिल है। तो ये इस तरह के ढांचे हर जगह तो हर तरह के सिस्टम च पाए जाते हैं, हर तरह के पोलिटिकल सिस्टम के पाए जाते हैं। हुण राजनीतिक अगला पॉइंट है राजनीतिक प्रणाली की कार्यों की सर्वव्यापकता। हुण अगर कार्यों की गल करते हैं तो डेविड रिस्टन आलमन पावल अनुसार दो तरह के मुख्य कार्य जिहड़े है कि हर एक राजनीतिक प्रणाली करती है, वह है निवेश कार्य
ਤੇ ਦੂਸਰਾ ਹੈ ਨਿਕਾਸ ਕਾਰਜ। ਆਲਮੰਡ ਨੇ ਨਿਵੇਸ਼ ਕਾਰਜ ਨੂੰ ਚਾਰ ਭਾਗਾਂ 'ਚ ਵੰਡਿਆ ਹੈ, ਉਹ ਹੈ ਰਾਜਨੀਤਿਕ ਸਮਾਜੀਕਰਨ ਅਤੇ ਭਰਤੀ, ਹਿੱਤ ਸਮੂਹੀਕਰਨ, ਹਿੱਤ ਸਪਸ਼ਟੀਕਰਨ ਅਤੇ ਰਾਜਨੀਤਿਕ ਸੰਚਾਰ। ਇਸੇ ਤਰੀਕੇ ਨਾਲ ਨਿਕਾਸ ਨੂੰ ਆਲਮੰਡ ਨੇ ਵੰਡਿਆ ਹੈ ਤਿੰਨ ਭਾਗਾਂ 'ਚ, ਨੀਤੀ ਨਿਰਮਾਣ ਕਰਨਾ, ਨੀਤੀ ਨੂੰ ਲਾਗੂ ਕਰਨਾ ਅਤੇ ਨੀਤੀ ਅਨੁਸਾਰ ਨਿਰਣੇ ਦੇਣਾ। ਇਹ ਰਾਜਨੀਤਿਕ ਪ੍ਰਣਾਲੀ ਦੇ ਕਾਰਜ ਹੈ ਔਰ ਇਹ ਇਸ ਤਰ੍ਹਾਂ ਦੇ ਕਾਰਜ ਦੀ ਵੀ ਸਰਵ ਵਿਆਪਕਤਾ ਹੈ, ਹਰ ਤਰ੍ਹਾਂ ਦੇ ਪ੍ਰਣਾਲੀ ਦੇ ਵਿੱਚ ਇਹ ਪਾਈ ਜਾਂਦੀ ਹੈ। ਉਸ ਤੋਂ ਬਾਅਦ ਹੈ ਰਾਜਨੀਤਿਕ ਪ੍ਰਣਾਲੀ ਦੀਆਂ ਜਿਹੜੀਆਂ ਉਪ ਪ੍ਰਣਾਲੀਆਂ ਹਨ ਉਹਨਾਂ ਦੇ ਵਿੱਚ ਅੰਤਰ ਕਿਰਿਆਵਾਂ ਹੁੰਦੀਆਂ ਰਹਿੰਦੀਆਂ। ਆਲਮੰਡ ਕਹਿੰਦੇ ਹਨ ਕਿ ਅੰਤਰ ਨਿਰਭਰਤਾ ਜਿਹੜੀ ਹੈ ਉਸ ਤੋਂ ਭਾਵ ਹੈ ਕਿ ਜਦੋਂ ਕਿਸੇ ਪ੍ਰਣਾਲੀ ਦੇ ਇੱਕ ਭਾਗ ਦੇ ਤੱਤਾਂ ਵਿੱਚ ਕੋਈ ਪਰਿਵਰਤਨ ਆਉਂਦਾ ਹੈ ਤਾਂ ਦੂਜੇ ਸਾਰੇ ਭਾਗ ਅਤੇ ਸਮੁੱਚੀ ਪ੍ਰਣਾਲੀ ਪ੍ਰਭਾਵਿਤ ਹੁੰਦੀ ਹੈ। ਯਾਨੀ ਕਿ ਰਾਜਨੀਤਿਕ ਪ੍ਰਣਾਲੀ ਦਾ ਕੋਈ ਵੀ ਕਿਰਿਆ ਹੋਵੇ ਉਹ ਇੱਕ ਦੂਸਰੇ ਨੂੰ, ਇੱਕ ਭਾਗ ਦੀ ਕਿਰਿਆ ਦਾ ਅਸਰ ਦੂਸਰੇ 'ਤੇ ਹੁੰਦਾ, ਦੂਸਰੇ ਦਾ ਪਹਿਲੇ 'ਤੇ ਹੁੰਦਾ। ਇਟ ਮੀਨਸ ਕਿ ਵੀ ਇਹ ਅੰਤਰ ਨਿਰਭਰ ਹੈ ਇਹਨਾਂ ਦੀਆਂ ਕਿਰਿਆਵਾਂ ਜਿਹੜੀਆਂ। ਅਗਲਾ ਪੁਆਇੰਟ, ਰਾਜਨੀਤਿਕ ਪ੍ਰਣਾਲੀ ਦੀਆਂ ਸੀਮਾਵਾਂ ਹੁੰਦੀਆਂ ਹਨ। ਹਰ ਇੱਕ ਰਾਜਨੀਤਿਕ ਪ੍ਰਣਾਲੀ ਦੀਆਂ ਸੀਮਾਵਾਂ ਹੁੰਦੀਆਂ ਹਨ। ਹੁਣ ਦੇਖੋ, ਰਾਜ ਜਿਹੜਾ ਹੈ, ਰਾਜਨੀਤਿਕ ਪ੍ਰਣਾਲੀ ਜਿਹਦੇ ਕੋਲ ਕਿ ਸ਼ਕਤੀ, ਸੱਤਾ, ਸ਼ਾਸਨ ਔਰ ਦਬਾਅ ਸ਼ਕਤੀ ਦਾ ਜੋ ਪ੍ਰਤੀਕ ਹੈ, ਉਸਦੇ ਆਪਣੇ ਕਾਰਜ ਹਨ। ਭਾਵੇਂ ਅੱਜ ਦਾ ਰਾਜਨੀਤਿਕ ਪ੍ਰਣਾਲੀ ਆਰਥਿਕ ਲਾਈਫ ਦੇ ਵਿੱਚ ਇੰਟਰਫੇਅਰ ਵੀ ਕਰਦਾ ਹੈ, ਬਟ ਉਹਦਾ ਵੀ ਇੱਕ ਆਪਣੀ, ਉਹਦੀ ਵੀ ਇੱਕ ਆਪਣੀ ਸੀਮਾ ਹੈ, ਸਮਾਜਿਕ ਤੌਰ 'ਤੇ ਵੀ ਜਾਂ ਰਿਲੀਜੀਅਸ ਸੀਮਾਵਾਂ, ਇੰਟਰਨਲ ਜਾਂ ਅੰਦਰੂਨੀ ਮਾਮਲੇ 'ਚ ਆਪਾਂ ਕਹਿ ਸਕਦੇ ਹਾਂ ਕਿ ਇਹ ਸਾਰੇ ਫੈਕਟਰ ਹੈਗੇ, ਸਮਾਜਿਕ, ਧਾਰਮਿਕ ਸੀਮਾਵਾਂ ਤੋਂ ਵੱਖ ਹੁੰਦਾ ਹੈ। ਇੰਟਰਨੈਸ਼ਨਲ ਲੈਵਲ 'ਤੇ ਵੀ ਅਲੱਗ ਅਲੱਗ ਸੀਮਾਵਾਂ ਹੈਗੀਆਂ ਹਰ ਇੱਕ ਰਾਜਨੀਤਿਕ ਪ੍ਰਣਾਲੀ ਨਾਲ, ਇੱਕ ਰਾਜਨੀਤਿਕ ਪ੍ਰਣਾਲੀ ਦੀ ਦੂਸਰੀ ਰਾਜਨੀਤਿਕ ਪ੍ਰਣਾਲੀ ਨਾਲ ਅਲੱਗ ਅਲੱਗ ਸੀਮਾਵਾਂ ਹੁੰਦੀਆਂ ਹਨ। ਇਹ ਤੁਹਾਨੂੰ ਪਤਾ ਹੀ ਹੈ, ਇਹ ਫਿਜ਼ੀਕਲ ਸੀਮਾਵਾਂ ਵੀ ਹੁੰਦੀਆਂ ਅਤੇ ਜਿਸ ਨੂੰ ਆਪਾਂ ਦੇਖ ਸਕਦੇ ਹਾਂ ਬਾਉਂਡਰੀਜ਼ ਦੇ ਰੂਪ ਦੇ ਵਿੱਚ, ਅਤੇ ਅਦਰਵਾਈਜ਼ ਰਿਲੇਸ਼ਨ ਦੇ ਬੇਸ 'ਤੇ ਵੀ ਕੁਛ ਸੀਮਾਵਾਂ ਬਣ ਜਾਂਦੀਆਂ ਹਨ। ਉਸ ਤੋਂ ਬਾਅਦ ਆਪਾਂ ਦੇਖਦੇ ਹਾਂ ਕਿ ਰਾਜਨੀਤਿਕ ਪ੍ਰਣਾਲੀ ਸਥਿਤੀਆਂ ਦੇ ਅਨੁਸਾਰ ਬਦਲਣ ਦੀ ਸਮਰੱਥਾ ਰੱਖਦੀ ਹੈ। ਹਰ ਇੱਕ ਰਾਜਨੀਤਿਕ ਪ੍ਰਣਾਲੀ ਸਮੇਂ ਦੇ ਅਨੁਸਾਰ ਬਦਲਦੀ ਰਹਿੰਦੀ ਹੈ ਨਾ, ਅਤੇ ਇਹ ਆਪਾਂ ਕਹਿ ਸਕਦੇ ਹਾਂ ਕਿ ਇਹ ਆਪਣੇ ਆਪ ਨੂੰ ਸਮੇਂ ਦੇ ਹਿਸਾਬ ਨਾਲ ਢਾਲਦੀ ਰਹਿੰਦੀ ਹੈ, ਅਨੁਕੂਲ ਬਣਾਉਂਦੀ ਰਹਿੰਦੀ ਹੈ। ਅਤੇ ਸੰਕਟ, ਫੋਰ ਐਗਜ਼ਾਮਪਲ, ਸਾਡੇ ਦੇਸ਼ ਦੇ ਵਿੱਚ ਅਗਰ ਸੰਕਟਕਾਲੀਨ ਸ਼ਕਤੀਆਂ 356 ਆਰਟੀਕਲ ਦੇ ਤਹਿਤ, ਉਹ ਉਸ ਵੇਲੇ ਸਾਰੀ ਪਾਵਰ ਸੈਂਟਰ ਕੋਲ ਆ ਜਾਂਦੀ ਹੈ, ਸਾਡੀ ਜਿਹੜੀ ਕੇਂਦਰ ਸਰਕਾਰ ਹੈ ਅਤੇ ਉਹ ਸੁਪਰੀਮ ਬਣ ਜਾਂਦੀ ਹੈ। ਬਟ ਨੋਰਮਲ ਸਿਚੁਏਸ਼ਨ 'ਚ ਸਾਰੀ ਪਾਵਰ ਰਾਜਾਂ 'ਚ ਵੰਡੇ ਹੋਏ ਹੈ ਅਤੇ ਕੇਂਦਰ ਦਾ ਦੇ ਕੋਲ ਕੁਛ ਸ਼ਕਤੀਆਂ ਹੈਗੀਆਂ। ਇਹ ਇਸ ਤਰੀਕੇ ਨਾਲ ਸਿਚੁਏਸ਼ਨ ਦੇ ਹਿਸਾਬ ਨਾਲ ਇਹ ਆਪਣੇ ਆਪ ਨੂੰ ਢਾਲ ਲੈਂਦੇ ਹਨ, ਅਤੇ ਇਸ ਨੂੰ ਆਪਾਂ ਕਹਿੰਦੇ ਰਾਜਨੀਤਿਕ ਪ੍ਰਣਾਲੀ ਸਥਿਤੀਆਂ ਦੇ ਅਨੁਸਾਰ ਬਦਲਣ ਦੀ ਸਮਰੱਥਾ ਰੱਖਦੇ ਹਨ ਜਾਂ ਅਨੁਕੂਲ ਆਪਣੇ ਆਪ ਨੂੰ ਬਣਾਉਣ ਦੀ ਸਮਰੱਥਾ ਰੱਖਦੇ ਹਨ। ਅੱਗੇ ਆਪਾਂ ਨੇ ਕਿ ਵੀ ਰਾਜਨੀਤਿਕ ਪ੍ਰਣਾਲੀ ਦੇ ਢਾਂਚੇ ਦੀ ਬਹੁ ਕਾਰਜ ਮੁਕਤਾ। ਢਾਂਚਾ ਮਤਲਬ ਜਿੱਦਾਂ ਢਾਂਚਾ ਵਿਧਾਨ ਪਾਲਿਕਾ ਹੈ, ਕਾਰਜਪਾਲਿਕਾ ਹੈ ਜਾਂ ਨਿਆਂ ਪਾਲਿਕਾ ਹੈ, ਜੇ ਇਹ ਮੁੱਖ ਢਾਂਚੇ ਹਨ। ਇਹਨਾਂ ਢਾਂਚੇ ਨੇ ਸਿਰਫ ਇੱਕ ਤਰ੍ਹਾਂ ਦੇ ਹੀ ਕੰਮ ਨਹੀਂ ਕਰਨੇ ਹੁੰਦੇ, ਕਈ ਕੰਮ ਹੁੰਦੇ ਨੇ। ਜਿੱਦਾਂ ਵਿਧਾਨ ਪਾਲਿਕਾ ਕਾਨੂੰਨ ਨਿਰਮਾਣ ਦਾ ਕਾਰਜ ਕਰਦਾ ਹੈ, ਇਸ ਦੇ ਨਾਲ ਨਾਲ ਕਾਰਜਪਾਲਿਕਾ 'ਤੇ ਕੰਟਰੋਲ ਵੀ ਰੱਖਦਾ ਹੈ, ਇਸ ਦੇ ਨਾਲ ਦੇਸ਼ ਦੇ ਪੈਸਿਆਂ 'ਤੇ ਵੀ ਕੰਟਰੋਲ ਰੱਖਦਾ ਹੈ, ਨਾਲ ਨਾਲ ਆਪਣੀ ਇੰਟਰਨਲ ਐਡਮਿਨਿਸਟ੍ਰੇਸ਼ਨ 'ਤੇ ਵੀ ਕੰਟਰੋਲ ਰੱਖਦਾ ਹੈ, ਕੁਛ ਸਜ਼ਾਵਾਂ ਦੇਣ ਦਾ ਵੀ ਕੰਮ ਕਰਦਾ ਹੈ ਅਤੇ ਕੁਛ ਲਤਾੜਨ ਦਾ, ਪ੍ਰਤਾੜਿਤ ਕਰਨ ਦੇ ਵੀ ਕੰਮ ਆਪਣੇ ਮੈਂਬਰਸ ਦੇ ਉੱਤੇ ਇਹਨਾਂ ਦੇ ਚੱਲਦੇ ਨੇ। ਅਤੇ ਇਹ ਇਹਨਾਂ ਦੇ ਮਲਟੀ ਟਾਸਕਿੰਗ ਹੁੰਦੇ ਨੇ, ਇਹਨਾਂ ਦੀ ਹਰ ਇੱਕ ਢਾਂਚੇ ਦੀ ਬਹੁ ਕਾਰਜ ਮੁਕਤਾ ਹੁੰਦੀ ਹੈ। ਅਤੇ ਅਗਲਾ ਪੁਆਇੰਟ ਹੈ ਰਾਜਨੀਤਿਕ ਪ੍ਰਣਾਲੀ ਦੇ ਢਾਂਚੇ ਦਾ ਮਿਲਿਆ ਜੁਲਿਆ ਸਰੂਪ। ਮਿਲਿਆ ਜੁਲਿਆ ਸਰੂਪ ਦਾ ਮਤਲਬ ਕੀ ਹੈ? ਇਹ ਢਾਂਚੇ ਜਿਹੜੇ ਹੈ, ਅਸੀਂ ਅਗਰ ਭਾਰਤ ਦੇ ਕੰਟੈਕਸਟ 'ਚ ਗੱਲ ਕਰਦੇ ਹਾਂ ਤਾਂ ਭਾਰਤ ਜਿਹੜਾ ਹੈ, ਪੁਰਾਣੇ ਸਮੇਂ 'ਚ ਇੱਥੇ ਰਾਜੇ ਮਹਾਰਾਜੇ ਦਾ ਰੂਲ ਹੁੰਦਾ ਸੀਗਾ, ਪੰਚਾਇਤਾਂ ਹੁੰਦੀਆਂ ਸੀਗੀਆਂ ਅਤੇ ਕੁਛ ਜਿਹੜੀ ਸੰਸਥਾਵਾਂ ਸੀਗੀਆਂ ਇੰਡੀਪੈਂਡੈਂਟਲੀ ਵੀ ਕੰਮ ਕਰਦੀਆਂ ਸੀਗੀਆਂ, ਧਾਰਮਿਕ ਸੰਸਥਾਵਾਂ ਸੀਗੀਆਂ, ਅਲੱਗ ਅਲੱਗ ਤਰੀਕੇ ਨਾਲ ਕੰਮ ਕਰਦੀਆਂ ਸੀਗੀਆਂ। ਅੱਜ ਦੇ ਸਮੇਂ 'ਚ ਆਪਾਂ ਦੇਖਦੇ ਹਾਂ ਕਿ ਵੀ ਅੱਜ ਅਸੀਂ ਬਹੁਤ ਕੁਛ ਸਿੱਖਿਆ ਹੈ, ਸਾਡੀ ਸੰਸਦੀ ਪ੍ਰਣਾਲੀ ਸਰਕਾਰ ਨੂੰ ਅਸੀਂ ਅਡਾਪਟ ਕੀਤਾ ਹੈ, ਇੰਗਲੈਂਡ ਤੋਂ ਅਸੀਂ ਲਿਆ ਇਸ ਨੂੰ। ਇਸ ਤੋਂ ਇਲਾਵਾ ਰਾਜਾਂ 'ਚ ਵੀ ਅਤੇ ਕੇਂਦਰ 'ਚ ਵੀ ਦੋਨੋਂ ਤਰ੍ਹਾਂ ਦੀਆਂ ਸਰਕਾਰਾਂ ਕੰਮ ਕਰਦੀਆਂ, ਲੇਕਿਨ ਹੇਠਲੇ ਪੱਧਰ 'ਤੇ ਅਸੀਂ ਪੰਚਾਇਤੀ ਰਾਜ ਨੂੰ ਫਿਰ ਤੋਂ ਜੀਤ ਕੀਤਾ ਹੈ ਔਰ ਅਸੀਂ ਕਾਫੀ ਪਾਵਰ ਦੇ ਰਹੇ ਹਾਂ। ਅਤੇ ਇੱਕ ਕਿਸਮ ਦਾ ਇਹ ਪੁਰਾਣਾ ਅਤੇ ਨਵਾਂ ਮਿਲਿਆ ਜੁਲਿਆ ਸਰੂਪ ਹੈ। ਕੁਛ ਅਸੀਂ ਪੁਰਾਣੇ ਨੂੰ ਅਪਣਾਇਆ, ਕੁਛ ਨਵੀਂ ਚੀਜ਼ਾਂ ਸਿੱਖੀਆਂ ਅਤੇ ਕੁਛ ਆਪਾਂ ਬਾਹਰੋਂ ਲੈ ਕੇ ਇਸ ਆਪਣੇ ਸਿਸਟਮ ਦੇ ਵਿੱਚ, ਆਪਣੇ ਰਾਜਨੀਤਿਕ ਪ੍ਰਣਾਲੀ ਦੇ ਵਿੱਚ ਇਹਨੂੰ ਮਿਲਾਇਆ ਹੈ। ਹੁਣ ਅਗਲੇ ਪੁਆਇੰਟ 'ਤੇ ਆਉਂਦੇ ਕਿ ਵਾਤਾਵਰਣ ਅਤੇ ਇਸ ਦਾ ਰਾਜਨੀਤਿਕ ਪ੍ਰਣਾਲੀ 'ਤੇ ਪ੍ਰਭਾਵ। ਅਗਰ ਵਾਤਾਵਰਣ
ਉਹ ਹੈ ਜਿਸ ਦੇ ਵਿੱਚ ਅਸੀਂ ਰਹਿੰਦੇ ਹਾਂ ਆਲਾ ਦੁਆਲਾ, ਜਿੱਦਾਂ ਕਿ ਤੁਹਾਨੂੰ ਪਤਾ ਹੀ ਵਾਤਾਵਰਣ ਕੀ ਹੁੰਦਾ ਸਾਡਾ ਆਲਾ ਦੁਆਲਾ। ਇਸੇ ਤਰੀਕੇ ਨਾਲ ਰਾਜਨੀਤਿਕ ਪ੍ਰਣਾਲੀ ਵੀ ਆਪਣੇ ਇੱਕ ਵਾਤਾਵਰਣ 'ਚ ਕੰਮ ਕਰਦੀ ਹੈ। ਰਾਜਨੀਤਿਕ ਪ੍ਰਣਾਲੀ ਦੇ ਵਾਤਾਵਰਣ ਨੂੰ ਅਸੀਂ ਦੋ ਭਾਗਾਂ 'ਚ ਵੰਡਦੇ ਹਾਂ, ਇੱਕ ਹੁੰਦਾ ਸਮਾਜ ਦੇ ਅੰਦਰਲਾ ਵਾਤਾਵਰਣ, ਇੱਕ ਹੁੰਦਾ ਸਮਾਜ ਦੇ ਬਾਹਰਲਾ ਵਾਤਾਵਰਣ। ਸਮਾਜ ਦੇ ਅੰਦਰ ਦੇ ਵਾਤਾਵਰਣ ਦੀ ਅਗਰ ਗੱਲ ਕਰਦੇ ਹਾਂ ਤਾਂ ਇਸ ਦੇ ਵਿੱਚ ਸਾਡੇ ਰਾਜਨੀਤਿਕ ਵਾਤਾਵਰਣ ਆ ਜਾਂਦੇ ਆ, ਸਮਾਜਿਕ, ਆਰਥਿਕ, ਸੱਭਿਆਚਾਰਕ, ਧਾਰਮਿਕ ਵਾਤਾਵਰਣ ਆ ਜਾਂਦੇ ਆ, ਜੋ ਕਿ ਕਿਸੇ ਤਰੀਕੇ ਨਾਲ ਵੀ ਰਾਜਨੀਤਿਕ ਪ੍ਰਣਾਲੀ ਨੂੰ ਪ੍ਰਭਾਵਿਤ ਕਰਦੀ ਹੈ। ਅਗਰ ਸਮਾਜ ਦੇ ਬਾਹਰਲੇ ਵਾਤਾਵਰਣ ਦੀ ਗੱਲ ਕਰਦੇ ਹਾਂ ਤਾਂ ਇਹਦੇ ਵਿੱਚ ਅੰਤਰਰਾਸ਼ਟਰੀ ਸੰਗਠਨਾਂ ਜਿਵੇਂ ਕਿ UNO ਆ ਜਾਂਦਾ ਹੈ, ਵਰਲਡ ਬੈਂਕ, IMF ਵਗੈਰਾ ਆ ਜਾਂਦੇ ਨੇ, ਅਤੇ ਹੋਰ ਵੀ ਅੰਤਰਰਾਸ਼ਟਰੀ ਸੰਗਠਨਾਂ ਜਾਂ ਇੰਟਰਨੈਸ਼ਨਲ ਕੋਰਟ ਆਫ ਜਸਟਿਸ, ਅੰਤਰਰਾਸ਼ਟਰੀ ਲੈਵਲ 'ਤੇ ਕਾਨੂੰਨ ਵੀ ਹੈ, ਅਤੇ ਉਹ ਸਾਰੀ ਚੀਜ਼ ਸ਼ਾਮਿਲ ਹਨ ਜਿਹੜਾ ਕਿ ਕਿਸੇ ਤਰੀਕੇ ਨਾਲ ਵੀ ਸਾਡੇ ਰਾਜਨੀਤਿਕ ਪ੍ਰਣਾਲੀ ਨੂੰ ਪ੍ਰਭਾਵਿਤ ਕਰਦੀ ਹੈ। ਠੀਕ ਹੈ, ਇਹ ਸੀਗਾ ਸਾਰੇ ਵਿਸ਼ੇਸ਼ਤਾਵਾਂ। ਅਤੇ ਇੱਕ ਵਾਰੀ ਆਪਾਂ ਪੁਆਇੰਟ ਰਿਪੀਟ ਕਰ ਲੈਂਦੇ ਹਾਂ ਕਿ ਰਾਜਨੀਤਿਕ ਪ੍ਰਣਾਲੀ ਮਨੁੱਖਾਂ ਦੇ ਸ਼ਕਤੀ, ਸੱਤਾ, ਸਾਧਨ ਅਤੇ ਪ੍ਰਭਾਵ ਵਾਲੇ ਸੰਬੰਧਾਂ ਦਾ ਸਥਾਈ ਨਮੂਨਾ ਹੈ। ਉਚਿਤਤਾਪੂਰਨ ਜਬਰੀ ਸ਼ਕਤੀ ਦੇ ਪ੍ਰਯੋਗ ਦਾ ਅਧਿਕਾਰ ਸਿਰਫ ਰਾਜਨੀਤਿਕ ਪ੍ਰਣਾਲੀ ਕੋਲ ਹੁੰਦਾ ਹੈ, ਅਤੇ ਰਾਜਨੀਤਿਕ ਪ੍ਰਣਾਲੀ ਦੀ ਧਾਰਨਾ ਇੱਕ ਵਿਆਪਕ ਧਾਰਨਾ ਹੈ। ਇਹਦੀ ਰਾਜਨੀਤਿਕ ਪ੍ਰਣਾਲੀ ਦੀ ਸਰਵਵਿਆਪਕਤਾ ਹੈ, ਹਰ ਜਗ੍ਹਾ ਪਾਈ ਜਾਂਦੀ ਹੈ। ਉਸ ਤੋਂ ਬਾਅਦ ਇਹਦੇ ਢਾਂਚੇ ਦੀ ਸਰਵਵਿਆਪਕਤਾ ਹੈ, ਇਹਦੇ ਕਾਰਜਾਂ ਦੀ ਸਰਵਵਿਆਪਕਤਾ ਹੈ, ਅਤੇ ਉਹ ਪ੍ਰਣਾਲੀਆਂ ਦੀਆਂ ਅੰਤਰ ਕ੍ਰਿਆਵਾਂ 'ਤੇ ਨਿਰਭਰ ਕਰਦਾ ਹੈ। ਇਹ ਆਪਸੀ ਅੰਤਰ ਨਿਰਭਰਤਾ ਵੀ ਰਹਿੰਦੀ ਹੈ, ਅਤੇ ਰਾਜਨੀਤਿਕ ਪ੍ਰਣਾਲੀ ਦੀਆਂ ਸੀਮਾਵਾਂ ਹੁੰਦੀਆਂ ਹਨ। ਅਤੇ ਰਾਜਨੀਤਿਕ ਪ੍ਰਣਾਲੀ ਸਥਿਤੀਆਂ ਦੇ ਅਨੁਸਾਰ ਬਦਲਣ ਦੀ ਸਮਰੱਥਾ ਰੱਖਦੇ ਆ, ਅਨੁਕੂਲ ਆਪਣੇ ਆਪ ਨੂੰ ਬਣਾਉਂਦੇ ਆ। ਉਸ ਤੋਂ ਬਾਅਦ ਰਾਜਨੀਤਿਕ ਪ੍ਰਣਾਲੀ ਦੇ ਢਾਂਚੇ ਦੀ ਬਹੁ ਕਾਰਜਮਤਾ ਹੈ। ਰਾਜਨੀਤਿਕ ਪ੍ਰਣਾਲੀ ਦੇ ਢਾਂਚੇ ਦਾ ਮਿਲਿਆ ਜੁਲਿਆ ਸਰੂਪ ਹੈ, ਅਤੇ ਵਾਤਾਵਰਣ ਵੀ ਹੁੰਦਾ ਰਾਜਨੀਤਿਕ ਪ੍ਰਣਾਲੀ ਦਾ ਅੰਦਰਲਾ ਅਤੇ ਬਾਹਰਲਾ ਵਾਤਾਵਰਣ, ਜਿਸ ਦੇ ਵਿੱਚ ਇਹ ਵਿਚਰਦਾ ਅਤੇ ਕੰਮ ਕਰਦਾ। ਅਤੇ ਸਿੱਟੇ 'ਚ ਆਪਾਂ ਇਹ ਲਿਖਣ ਦੇ ਨਾਲ ਨਾਲ ਇਹ ਵੀ ਕੰਕਲੂਡ ਕਰ ਸਕਦੇ ਹਾਂ, ਜੇ ਤੁਸੀਂ ਚਾਹੋ ਤਾਂ ਅਦਰਵਾਈਜ਼, ਕਿ ਵੀ ਰਾਜਨੀਤਿਕ ਪ੍ਰਣਾਲੀ ਅਜਿਹਾ ਸੰਗਠਨ ਜਿਹੜਾ ਕਿ ਪੂਰਨ ਕਾ ਹੀ, ਜੋ ਅਨੇਕ ਭਾਗਾਂ ਤੋਂ ਮਿਲ ਕੇ ਬਣਿਆ, ਜੋ ਅਸੀਂ ਇੰਟਰੈਕਸ਼ਨ 'ਚ ਥੋੜ੍ਹਾ ਪਾਉਂਦੇ ਹਾਂ, ਅਤੇ ਮਿਲ ਕੇ ਬਣਿਆ, ਜਿਸ ਵਿੱਚ ਆਪਸੀ ਨਿਰਭਰਤਾ ਅਤੇ ਅੰਤਰ ਕ੍ਰਿਆਵਾਂ ਹੁੰਦੀਆਂ, ਅਤੇ ਜੋ ਕਾਨੂੰਨੀ ਦਬਾਅ ਸ਼ਕਤੀ ਦਾ ਪ੍ਰਤੀਕ ਹੈ। ਥੈਂਕ ਯੂ। ਉਮੀਦ ਤੁਹਾਨੂੰ ਵੀਡੀਓ ਪਸੰਦ ਆਇਆ ਹੋਏਗਾ। ਲਾਈਕ ਕਰਿਓ, ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ, ਅਤੇ ਵੀਡੀਓ ਨੂੰ ਰੋਕ ਕੇ ਬਾਰ ਬਾਰ ਪੁਆਇੰਟਸ ਦੇਖ ਕੇ ਲਿਖ ਕੇ ਪ੍ਰੈਕਟਿਸ ਕਰਨਾ, ਥੋੜ੍ਹਾ ਜਿਹਾ ਯਾਦ ਕਰਨਾ, ਔਰ ਦੁਬਾਰਾ ਤੋਂ ਸੁਣਨਾ ਐਕਸਪਲੇਨੇਸ਼ਨ ਨੂੰ। ਰਾਈਟ, ਬੈਸਟ ਵਿਸ਼ਿਜ਼। ਨੈਕਸਟ ਵੀਡੀਓ 'ਚ ਫਿਰ ਮਿਲਦੇ ਹਾਂ ਆਪਾਂ। ਓਕੇ।